हां जी बंदियां दी कमी कारण ते साडे बालीवाल आले प्लेयर ने विच ते विच साडे दोस्त मित्र ते आप काम चलाया भी साडी सारी पलटन आपदी है। संडे दा दिन ते गुड मॉर्निंग जी, सत श्री अकाल सारेयां नूं, वेलकम बैक टू माय न्यू ब्लॉग। ते जी आयां नूं जी सारेयां दा ढोली तैयार है, ट्रैक्टर ते स्प्रे पई है, कल वाली ते गए नहीं आपां झोने ते स्प्रे करदे आं, ते अज दिन चढ़िया तेरे रंग वर्गा, धुप हैगी अज खेत चलते हैं, थोड़ा जि लेट हो गए, थोड़ा जि लेट उठे, 8:30 बजे उठाया माता ने, तो मनप्रीत भी आ गया अपना कल एक दो दिन वास्ते, तो हमने गया थोड़ा गुआढ़ च, फिर चलते हैं खेत में तो दिखाने अपना अज का दिन का कारोबार। तो लाइक जरूर कर दौ ब्लॉग में, तो एंड तक बने रहो नाल। चक लई अपना उही कही कुहाड़ा, बुरा हाल तो बैंका दिहाड़ा, झोने से दवाई कर लग गया आगे, तो मौसम पूरा गर्मी वाला, तो मीह फिर अज 4 बजे पूरा छेड़ पूनिया कट आऊ, 100% दिखाई देता नैट, 100% मतलब पक्का होंगे ही होंगे, 100% मीह जो हो 70-80-90 तो भी वधिया मीह आ जाता हों। बाकी सिंपल जे भाई ब्लॉग होंगे अपने, तो साथ जरूर दया करो वीर बन के, एंड तक देखा करो, तो सुन जा सी कि पासे पासे अपने झोने से मिट्टी जी वाला, तो फिर पापा और कहते आप सारे चीज मार दें भाई, तो डैनी टोल लिया आप सोमी टोमो की, तो लगे पे हाँ, तो मनप्रीत तो भी आया गगू, तो वह परे उधर बच्चा पोची आते जिते झोना रोना अगला नरमा पाया से, आप पहली टोली पाया है झोने से स्परे की, तो पहली टोली ने वधिया तसलियां कराइया गर्मी ने मतलब, तो इधर ओ सामने लग जाए गाचियाँ मनप्रीत गगू कि वह बहाना जिथे आप नरमा पाया से, तो इधर उपर नरमा होर खड़ा है, तो ये भी बहना है, तो शायद अज शाम तक तो ना टाइम लगे, सवेरे पा के रूटावेटर इन भी मसल देंगे, जो होंगे ही नहीं तो फिर उन्होंने रखने का भी की फायदा, हम झोना ला देंगे जब 4 मन झोना होता जाऊगा। तो बाकी फिर अज की दिनचर्या अपनी ड्यूटी पहली इत्थे आ, तो उन्होंने कई संभाल लिया, तो उस तो बाद चारा वढ़ना एक, तो थोड़ी जी पनीरी लानी उत्थे जिथे सुंडने खाधी है रेग जी वाले थान, जिथे आसे पासे रेग पै जाती अपने बट्टां कोलों ढलके उत्थे वो मिट्टी वाला सुंड जिहा पै जांदा हुंदा, तो सुंडी तो कोई बाली नहीं हुंदी आ, तो बस उस करके लियांदी सी स्परे, जिवें आह रेग ढली आ इस जगह पर, जिवें इत्थों पैना शुरू हो जाता अगे अगे हौली हौली हो जाता उच्चे थान पर, तो फिर हुण फैसला किया सारे झोने ती पा दिंदा आ, ढोलियां दो लिया सी मैं क्या कल्ला ही कर दूंगा, तुसीं दूजा कम कर दो, तो अपनी स्परे दे ड्यूटी हले, तीजी ढोली स्परे दी आ, ते इधरों रब देखो जमा ही रात पैंदी आउंदी आ, ते सिस्टम पूरा खराब आ, ते 100% मीह दस्सिया होवे जदों अपने नैट दे फोरकास्ट ने, तां मतलब 100% पक्के ही हुंदा, ते हवा ठंडी आउण लग पई आ, गर्मी बहुत ज़्यादा सी सवेरे दी। बाकी भाई अपने मुंडे उधरों हट के इधर आ गए हुण, ते मीह काफ़ी दिनों तो लगातार पै रहा, ते फिर बट्टां खोल रहे अपने, ते स्टार अपना यूरिया पाया झोने च, ते मुंडे अपने बट्टा तगड़िया करी जांदे आ, दुबारे दुबारे गाचियां लाउणियां पै रहियां, ते वाह वाह खोरतियां सी, मीह तगड़े आउणगे इहदी, ते अगले मंगलवार तक आ, मंगलवार छड्ड के अगले मंगलवार तक फिर सिस्टम खराब आ मीह वाला, ते हवा दा हिसाब देखो किवें चल रही आ, तीजी ढोली छिड़क के ते आ गए जिथे आपां बाल्टी भरनी आ दुबारे, भाई स्टार जी आ रहे यूरिया पा के ढोली रख दी बना ला के, क्यों स्टार आउंदा कफा ढोलियां का 4 पईआं हले, तेरी यूरिया भेजूगी इसे, बाकी स्टार के विचार लै लो भाई, साढ़े विचार तो यह आ 10-11 दिन का प्रोग्राम है जी अपना नैट का फोरकास्ट, भाई यह दिखाई जाता मीह वाला, तो विचार साडा पक्का यह भाई बट्टा बुट्टा आदि तगड़िया कर लो, पहला मैनू बोल मार के रहा झोना ला दो सारे, हाँ झोने वाला मौसम पूरा ये मैं पहला कह के हटिया, तड़के रूटावेटर रूटावेटर पा के इन भी बहुना, जे कल आले ब्लॉग च मैं स्टार गल करके हटा जी भाई,
ਮੈਂ ਜਿਹੜਾ ਨਰਮੇ ਨੂੰ ਆਪਾਂ ਪੜੋਸ ਪੜੋਸ ਰੱਖਦੇ ਸੀ ਹਨਾ ਪੈਰ ਨਾ ਧਰੇ ਜਾਵੇ ਟਾਇਰ ਨਾ ਚੜ ਜੇ ਸੀਲਰ ਉਲਰ ਆਉਣ ਵੇਲੇ ਨਾ ਹਾਂ ਉਹ ਆ ਪਿਆ ਕੱਦੂ ਕਰੇ ਭਾਈ ਹਾਂ ਆਪਦੇ ਹੱਥੀ ਬਾਹਿਆ ਇਹ ਲੱਖ ਲੱਖ ਨਰਮਾ ਸੀ ਤੇ ਟਿੰਡੇ ਐਡੇ ਐਡੇ ਸੀ ਤੇ ਟਿੰਡਿਆਂ ਦੀ ਗੱਲ ਹੋਰ ਸੁਣ ਲਓ ਸੁੰਡੀ ਦਾ ਮਸਲਾ ਤਾਂ ਜੇ ਮੈਂਗਰੀ ਪਿਆ ਗਏ ਤਾਂ ਤੀਲੇ ਨਰਮਾ ਖਤਮ ਕਰਤਾ ਦੂਵੇ ਨਾਲ ਸੁੰਡੇ ਜਿਹੜੇ ਟਿੰਡੇ ਚਾਰ ਚਾਰ ਹੈਗੇ ਆ ਕਿਸੇ ਬੂਟੇ ਦੇ ਉਹ ਮੇਰੇ ਵਰਗੇ ਵੀਰ ਭਰਾ ਕੀ ਕਰਦਾ ਤੜਕੀ ਖੇਤ ਆ ਜਾਣਗੇ ਜਿਹੜੇ ਚਾਰ ਟਿੰਡੇ ਲੱਗੇ ਹੁੰਦੇ ਉਹ ਸੁੰਡੀ ਦੇਖਣ ਦੇ ਚੱਕਰ 'ਚ ਤੋੜ ਦਿੰਦੇ ਹੈਗੇ ਆਹ ਚੱਕਰ ਹੋ ਰਿਹਾ ਭਾਈ ਤੇ ਦਿੱਲੀ ਸਾਰਾ ਕੰਮ ਚੱਲਦਾ ਗਵਾਂਢੀ ਆਊ ਗਵਾਂਢੀ ਤੇ ਜਾਵਾਂਗੇ ਉੱਥੋਂ ਜਾ ਕੇ ਜਿੱਥੋਂ ਜੀ ਕਰਦਾ ਟਿੰਡੇ ਤੋੜ ਲਿਆ ਆਹ ਦੇਖੋ ਮੈਂ 10 ਤੋੜ ਕੇ ਲਿਆ ਇਹਨਾਂ 'ਚੋਂ ਇੰਨੇ 'ਚੋਂ ਸੁੰਡੀ ਨਿਕਲ ਆਈ ਹੈ ਤੇ ਜਿੰਨੇ ਚਾਰ ਚਾਰ ਟਿੰਡੇ ਆ ਬਾਈ ਉਹ ਅਸੀਂ ਤੋੜ ਤੋੜ ਖਤਮ ਕਰੀ ਜਾਂਦੇ ਹਾਂ ਤੇ ਇਸ ਤੋਂ ਚੰਗਾ ਤਾਂ ਨਰਮੇ ਦੀ ਉਮੀਦ ਤਾਂ ਹੁਣ ਨਹੀਂ ਰੱਖੋਗੇ ਨਹੀਂ ਸਟਾਰ ਜੀ ਝੋਨੇ ਦੀ ਤਿਆਰੀ ਆ ਤੇ ਬੰਦੇ ਹਲੇ 2 ਦਿਨਾਂ ਦਾ ਕਹਿ ਰਹੇ ਆ ਖਿੱਚ ਜ਼ਿਆਦਾ ਪੈ ਗਈ ਨਰਮੇ ਵਾਲੇ ਥਾਵਾਂ ਤੇ ਝੋਨਾ ਲੱਗਣ ਕਾਰਨ ਤੇ ਬਾਕੀ ਮੌਸਮ ਠੰਡਾ ਹੋ ਗਿਆ ਬਾਈ ਤੇ ਲਓ ਨਜ਼ਾਰਾ ਤੁਸੀਂ ਸਾਡੇ ਬਲੌਗ ਦਾ ਲਾਈਕ ਕਰਕੇ ਐਂ ਹੋ ਰਿਹਾ ਬਾਈ ਮੌਸਮ ਤੇ ਯਲੋ ਯਾਲਾ ਚਾਰ ਸਵੇਰੇ ਪਾਣੀ ਰੋਕ ਰੋਕ ਰੱਖਣਾ ਪੈਂਦਾ ਤੇ ਆਹ ਖਾਲਾਂ 'ਚ ਪਾਣੀ ਜਾਈ ਜਾਂਦਾ ਤੇ ਕੋਈ ਨਹੀਂ ਸਿਆਣਦਾ ਇਹਨੂੰ ਹਰੇਕ ਨੂੰ ਐਂ ਮੇਰੇ ਨਾਲ ਪੈ ਜੇ ਪਾਣੀ ਤੇ ਨੱਕੇ ਮੰਨੇ ਤਕੜੇ ਕਰ ਕਰ ਲਾਈ ਜਾਂਦੇ ਆ ਹੈਂ ਹਾਂ ਤੇ ਜਦੋਂ ਚਾਹੀਦਾ ਹੁੰਦਾ ਕਹਿੰਦਾ ਉਦੋਂ ਪਾਣੀ ਆਉਂਦਾ ਨਹੀਂ ਤੇ ਹੁਣ ਬਿਨਾਂ ਮੋਗੇ ਤੋਂ ਹੋ ਜਾਂਦਾ ਮੋਗੇ ਮੋਗੇ ਸਾਰਾ ਕੁਛ ਬੰਦ ਆ ਤੇ ਆਹ ਪਏ ਆ ਦਰਿਆ ਬਣਾਏ ਭਾਈ ਤੇ ਬੱਦਲ ਪੂਰੇ ਖੂਬਸੂਰਤ ਕੰਮ ਆਗਾ ਮੀਂਹ ਲੈ ਪਿਆ ਬਾਈ ਇੱਕ ਵਾਰੀ ਤੇ ਤੇਜ਼ ਵੀ ਆਊਗਾ ਤੇ ਰੁਕਣਾ ਪਊ ਆਪਾਂ ਨੂੰ ਕੰਮ ਆਪਣਾ ਇਸ ਵਾਲਾ ਤੇ 3 ਘੜੋਲੀਆਂ ਦਾ ਕੰਮ ਰਹਿ ਗਿਆ ਸੀਗਾ ਇਸ ਲੋਟ ਹੋ ਗਿਆ ਕੰਮ ਰੱਬ ਦਾ ਹੁਣ ਉੱਥੇ ਜਾਂਦੇ ਟਰੈਕਟਰ ਲਵੇ ਮੀਂਹ ਵਾਲਾ ਕੰਮ ਬਹੁਤ ਤੇਜ਼ ਹੋ ਗਿਆ ਭਾਈ ਟਰੈਕਟਰ ਦਾ ਓਟ ਆਸਰਾ ਲੈ ਕੇ ਬੈਠ ਗਏ ਆਪਣੇ ਮੁੰਡੇ ਤੇ ਢੋਲੀ ਆਪਣੀ ਅਲ ਕੋਈ ਪਈ ਆ ਸੁੱਚ ਸੱਚ ਨਾ ਖਰਾਬ ਹੋ ਜੇ ਉੱਟਾ ਹੀ ਆ ਆਉਂਦੀ ਹੁੰਦੀ ਤਾਂ ਤੂੰ ਛਾਲਾ ਮਾਰਦਾ ਵਿੱਚ ਹੀ ਹੋਜੂ ਰੋਟਾਵੇਟਰ ਨਾਲ ਸਪਰੇ ਕਰ ਦਿਆਂਗੇ ਉਹਤੇ ਹੋਏ ਪ੍ਰਸ਼ਾਦਾਂ ਦਾ ਟਾਈਮ ਸਿਰ ਦੁਪਹਿਰੇ ਪ੍ਰਸ਼ਾਦਾ ਪਾਣੀ ਛੱਕ ਕੇ ਤੇ ਭਾਈ ਆਇਆ ਜਦੋਂ ਜਮਾਰ ਵਾਲੇ ਬਾਢੇ ਕੋਲੇ ਤੇ ਦਾਤੀ ਨਹੀਂ ਧਿਆਈ ਤੇ ਦਾਤੀ ਸਾਡਾ ਮੁੰਡਾ ਉੱਧਰ ਪਾ ਗਿਆ ਸੀ ਗੱਗੂ ਤੇ ਉਹ ਹਰਾ ਵੱਢ ਕੇ ਘਰੇ ਲੈ ਗਿਆ ਤੇ ਇੱਥੇ ਹੁਣ ਦਾਤੀ ਦਾਤੀ ਹੋਈ ਜਾਂਦੀ ਆ ਭਾਈ ਤੇ ਹੁਣ ਗਵਾਂਢੀਆਂ ਤੋਂ ਲਿਆਉਣੇ ਭਾਲ ਕੇ ਦਾਤੀ ਤੇ ਮਿਲ ਗਈ ਦਾਤੀ ਭਾਈ ਆਪਾਂ ਨੂੰ ਚਾਚੇ ਕੋਲੋਂ ਤੇ ਆ ਗਏ ਗਵਾਂਢੀਆਂ ਤੇ ਬਲਵਿੰਦਰ ਸਿੰਘ ਭਾਈ ਸਾਹਿਬ ਭਾਈ ਸ਼੍ਰੀ ਬਲਵਿੰਦਰ ਸਿੰਘ ਜੀ ਸਤਿ ਸ੍ਰੀ ਅਕਾਲ ਹਾਂ ਬਲੈਕ ਰਦਰਤ ਤੇ ਚਾਚਾ ਜੀ ਦਾਤੀ ਘਰੇ ਮਿਲੂ ਫਿਰ ਠੀਕ ਹੈ ਤੇ ਇਹਨਾਂ ਨੇ ਹਰਾ ਨਹੀਂ ਵੱਢਣਾ ਤੇ ਆਪਾਂ ਆਏ ਹੁਣ ਉੱਥੋਂ ਚੱਲ ਗਏ ਹੁਣ 3-4 ਕਿੱਲੇ ਫਿਰ ਨਹੀਂ ਦੁਬਾਰੇ ਆਉਂਦੇ ਸਾਈਕਲ ਸ਼ਰਾਬੀ ਹੋ ਗਿਆ ਥੋੜ੍ਹੀ ਜ਼ਿਆਦਾ ਪੀ ਗਿਆ ਸੀ ਠੰਡ 'ਚ ਤਾਂ ਕਰਕੇ ਵਿਚਾਰਾ ਇਹ ਡਿੱਗ ਪਿਆ ਤੇ ਢੋਲੀਆਂ ਟੱਪੇ ਪਿਆ ਘਰ ਘਰ ਰੋਟੀ ਵੇਲਾ ਫਿਰ ਤੁਹਾਨੂੰ ਪਤਾ ਹੀ ਆ ਉਹੀ ਸੰਦ ਸੰਦੇੜੇ ਤੇ ਕਈਆਂ ਅਖਵਾੜੇ ਕੀ ਢੋਲੀ ਨਾ ਭਾਈ ਐਂ ਨਾ ਕਰਿਆ ਕਰੋ ਇੱਜ਼ਤ ਕਰਿਆ ਕਰੋ ਤੇ ਆਸ਼ਾ ਸਾਹਿਬ ਬਿਠਾਏ ਹੋਏ ਆ ਬੋਰ ਦੇ ਉੱਤੇ ਰਾਖੀ ਤੇ ਹੁਣ ਆਪਾਂ ਚੱਲਦੇ ਹਾਂ ਉੱਥੇ ਵਾਪਸ ਆ ਜਿੰਨਾ ਵੀ ਪਾਣੀ ਖੜਾ ਦੇਖਦੇ ਹਾਂ ਇੱਥੇ ਸਾਹਮਣੇ ਤੱਕ ਉਹ ਸਾਰਾ ਇਹ ਏਰੀਆ ਨਰਮੇ ਦਾ ਵਾਹਿਆ ਹੋਇਆ ਆਹ ਤਾਂ ਪਹਿਲੀ ਝੋਨੇ ਵਾਸਤੇ ਛੱਡਿਆ ਹੋਇਆ ਸੀਗਾ ਅਤੇ ਇਹਦੇ 'ਚ ਵੀ ਨਰਮਾ ਵਾਹਿਆ ਹੋਇਆ ਉਹ ਛੱਟੀਆਂ ਦਿਖ ਰਹੀਆਂ ਨੇ ਅਤੇ ਸਾਹਮਣੇ ਮੁੰਡੇ ਆਪਣੇ ਕੋਈ 1-2 ਖੂੰਜਾਂ 'ਚ ਜਿਹੜੇ ਡੱਕੇ ਲਾਉਣ ਵਾਲੇ ਸੀ ਝੋਨੇ ਦੇ ਉਹ ਲਾਵਾ ਲਵਾਈ ਕਰ ਰਿਹਾ ਲਾ ਤਾ ਭਾਈ ਹਰਾ ਆਪਾਂ ਉੱਥੋਂ ਲਾਬਰ ਲਾਬਰ ਆ ਜਿੰਨਾ ਕੁ ਇਸ ਤੋਂ ਵੱਧ ਦਿਸੀ ਜਾਂਦਾ ਉਨਾ ਵੱਢ ਲਿਆ ਤੇ ਸਟਾਰ ਭਾਈ ਸਾਹਿਬ ਆਪਣੇ ਨਾਲ ਹੀ ਨੇ ਸਵੇਰੇ ਦੇ ਹਾਂ ਤੇ ਮੈਂ ਵੱਢੀ ਗਿਆ ਤੇ ਇਹ ਦਵਾ ਦਵਾ ਚਿਣੀ ਗਿਆ ਤੇ ਟਰਾਲੀ ਭਾਈ ਭਰੀ ਪਈ ਆ ਜਮਾਂ ਹਾਂ 11-12 ਫੁੱਟ ਵੱਧ ਕਾਦਾ ਕੱਤ ਹੋ ਗਿਆ ਜੀ ਤੇ ਟਰਾਲੀ 11 ਫੁੱਟ ਹੀ ਆ ਤੇ ਉਹ ਬਾਹਰ ਆਈ ਉਹਨੇ ਦੇਖ ਲਓ 1.5 ਫੁੱਟ 1.5 ਫੁੱਟ ਤੇ 11-12 ਫੁੱਟ ਆਪਣੀ ਜਮਾਰ ਵਧੀਆ ਸੋਹਣੀ ਸੀ ਐਂਤਕੀ ਕੱਦ ਸੁੱਖ ਨਾਲ ਵਧੀਆ ਸੀ ਅਤੇ ਘਰਾਂ ਨੂੰ ਹੁਣ ਜਾਣ ਦੀ ਤਿਆਰੀ ਆ ਅਤੇ ਇੰਨੀ ਠੰਡ 'ਚ ਵੀ ਭਾਜੀ ਮੁੜਕਾ ਸਾਹਿਬ ਹੋਰੇ ਵਧੀਆ ਆਏ ਹੋਏ ਸੁੱਖ ਨਾਲ ਆਪਾਂ ਨੂੰ ਅਤੇ ਕਣੀਆਂ ਹੀ ਪੈ ਰਹੀਆਂ ਨੇ ਅਤੇ ਹੁਣ ਜਾਂਦੇ ਹੋਏ ਤੁਹਾਨੂੰ ਇੱਕ ਉੱਥੇ ਝੋਨੇ ਵਾਲੀ ਟੀਮ ਦਿਖਾਵਾਂਗੇ ਆਪ ਹੀ ਭਾਈ ਸਾਹਿਬ ਹੋਰੇ ਇਕੱਠੇ ਹੋ ਕੇ ਝੋਨਾ ਲਾਉਣ ਲੱਗੇ ਨੇ ਇੱਥੋਂ ਤਾਂ ਨਿਗਾਹ ਨਹੀਂ ਪੈਣੀ ਆਪਣੀ ਉਹ ਉੱਥੇ ਅੱਗੇ ਨੇ ਜਾਂਦੇ ਹੋ ਇਹਨਾਂ ਕੋਲ ਖੜ੍ਹਦੇ ਹਾਂ ਅਤੇ ਹੁਣ ਲਾਈ ਜਾਂਦੇ ਅਤੇ ਚਿਕਨ ਸ਼ਿਕਨ ਪਾਰਟੀਆਂ ਨਹੀਂ ਪਤਾ ਕਰੀ ਜਾਂਦੇ ਹੁਣ ਚੱਲੂਗੀ ਹਾਂ ਚਲੋ ਫਿਰ ਬੰਦ ਕਰ ਦਈਏ
ਲੈ ਬਾਈ ਪਹੁੰਚ ਗਏ ਉੱਥੇ ਕਹਿੰਦੇ ਜਿੱਥੇ ਮਿੱਤਰ ਪਿਆਰੇ ਇਕੱਠੇ ਹੋ ਗਏ ਲਾ ਰਹੇ ਨੇ ਝੋਨਾ ਅੱਜ ਸਾਰੇ ਚੋਰ ਬਾਈ ਜਾਹੂ ਤੇ ਰੋਮੀ ਰੋਮੀ ਹੋਰ ਤੇ ਭਾਈ ਲਾਡੀ ਦੀ ਪਾਰਟੀ ਇਕੱਠੇ ਕਰਕੇ ਲਿਆ ਕੱਲ ਵਾਲੇ ਵਲੌਗ ਚ ਲਾਡੀ ਨੇ ਕਿਹਾ ਸੀ ਅਸੀਂ ਆਪ ਲਾਉਣ ਲੱਗਦੇ ਹਾਂ ਕਹਿੰਦਾ ਤੇ ਦੋ ਕਿੱਲੇ ਝੋਨੇ ਦੇ ਲਾ ਤੇ ਕਹਿੰਦਾ ਅਸੀਂ ਆਪ ਤੇ ਹਾਂ ਬਾਈ ਸਾਡੀ ਲੇਬਰ ਵੀ ਦੇਖ ਤੂੰ ਛੋਟੇ ਛੋਟੇ ਜਵਾਕ ਆ 15-15 ਸਾਲਾਂ ਦੇ ਸਹੀ ਗੱਲ ਆ ਬਾਈ ਤੇ ਹੁਣ ਇਹਨਾਂ ਦੀ ਚਿਕਨ ਪਾਰਟੀ ਚੱਲੂਗੀ ਇਦੋਂ ਬਾਅਦ ਤੇ ਆ ਰਹਿ ਗਿਆ 2 ਕਿੱਲਿਆਂ ਚ ਇਹਨਾਂ ਕੋਲੇ ਤੇ ਆਏ ਵੀ ਲੇਟ ਆ ਸਵੇਰੇ ਫੱਕ ਪੱਟ ਕੇ ਲਿਓ ਕੱਲ ਪੱਟੀ 12 ਵਜੇ ਲੱਗੇ ਆ ਸਹੀ ਜਮਾ 12 ਵਜੇ ਲੱਗੇ ਤੇ ਮੀਂਹ ਪੈਂਦੇ ਚ ਲਾਈ ਗਏ ਆ ਮੀਂਹ ਪੈਂਦੇ ਚ ਤੇ ਬਾਕੀ ਭਾਈ ਠੰਡ ਦਾ ਹੀ ਫਰਕ ਹੋ ਜਾਂਦਾ ਗਾ ਤੇ ਵੱਧ ਲੱਗ ਜਾਂਦਾ ਗਰਮੀ ਹੋਈ ਮਾੜੀ ਧੁੱਕੀ ਵੱਧ ਨਿਕਲ ਜਾਂਦੀ ਆ ਕਿਉਂ ਹੱਸੀ ਇਹਨਾਂ ਚਿਕਨ ਪਾਰਟੀ ਮਿਲੂ ਤਾਈਓ ਤੇ ਕਰ ਦਿਓ ਫਿਰ ਹੱਥ ਖੜੇ ਸਾਰੇ ਓ ਸਿੱਧੇ ਹੋ ਜਾਓ ਹਾਜ਼ਰੀ ਲਵਾ ਲਓ ਉਹਦਾ ਮੂੰਹ ਲਗੋਈ ਜਾਂਦਾ ਗਾ ਸੰਘ ਆਉਂਦੀ ਹੈਗੇ ਇਹ ਭਾਈ ਇਹਨਾਂ ਦੇ ਵਾਲੀਬਾਲ ਪਲੇਅਰ ਵੀ ਇਕੱਠੇ ਕਰਕੇ ਲਿਆਂਦੇ ਵਿੱਚ ਵਿੱਚ ਊ ਵੀ ਆ ਬਾਈ ਆਹੂ ਕਹਿੰਦਾ ਪਲੇਅਰ ਤਾਂ ਬਾਈ ਇੱਥੇ ਹੈਗੇ ਘੱਟੋ ਘੱਟ 1-2-3-4-5-6-7 ਪਲੇਅਰ ਆ ਬਾਈ ਵਾਲੀਬਾਲ ਹਾਂ ਬਈ ਐ ਲਾਡੀ ਕਹਿੰਦਾ ਕੰਮ ਦੇ ਜਾਂਦੇ ਆ ਬੰਦੇ ਖੇਡਾ ਖਿਡਾਈ ਵਾਲੇ ਵੀ ਕਿਉਂ ਲਾਡੀ ਤੇ ਪੂਰਾ ਬਾਗੋ ਬਾਗ ਹੋ ਰਿਹਾ ਕੰਮ ਮੜਿਆ ਪਿਆ ਸੀਗਾ ਤੇ ਬੰਦੇ ਮਿਲ ਨੀ ਰਿਹਾ ਸੀ ਇਹਨੂੰ ਝੂਰਾ ਲੱਗ ਰਿਹਾ ਕਹਿੰਦਾ ਉਹ ਲਾ ਵੀ ਦਿੱਤੇ ਹੋਏ ਉੱਥੇ ਆਉਂਦਾ ਆਉਂਦਾ ਮੈਨੂੰ ਕਹਿੰਦਾ ਇਹ ਭਾਈ ਆਪਣਾ ਗੱਗੂ ਤੇ ਉਹ ਮਨਪ੍ਰੀਤ ਇਹ ਮੂਹਰੇ ਆ ਗਏ ਸੀ ਇਧਰੋਂ ਤੁਰ ਕੇ ਆਪਣੇ ਖੇਤ ਵਿੱਚੋਂ ਕਣੀਆਂ ਹਲਕੀਆਂ ਫੁਲਕੀਆਂ ਤੁਸੀਂ ਮਹਿਸੂਸ ਕਰ ਸਕਦੇ ਹੋ ਕੈਮਰੇ ਦੇ ਵਿੱਚ ਹਾਂ ਤੇ ਕੱਲ ਹੀ ਲਾਡੀ ਕਹਿ ਕੇ ਹਟਿਆ ਸੀਗਾ ਬਈ ਅਸੀਂ ਆਪਦੀ ਪਾਰਟੀ ਤਿਆਰ ਕਰ ਰਹੇ ਹਾਂ ਤੇ ਕਿਸੇ ਨੇ ਨਾਲ ਰਲਣਾ ਤਾਂ ਕਹਿੰਦਾ ਜੇ ਤੈਨੂੰ ਬਹੁਤ ਬਹੁਤ ਵਧਾਈਆਂ ਤੇਰੇ ਝੋਨੇ ਲੱਗੇ ਦੀਆਂ ਤੇ ਉਧਰ ਭਾਈ ਬੱਗਾ ਬੜਾ ਭਾਈ ਕਿਨੂ ਦਾ ਤੇ ਪੂਰੇ ਬਾਗੋ ਬਾਗ ਨੇ ਤੇ ਹੁਣ ਨੇੜੇ ਟਲਦੇ ਹੁਣ ਇੰਨਾ ਕਦਾ ਥੋੜੀ ਛੱਡ ਕੇ ਜਾਂਦੇ ਹੈਗੇ ਉਹ ਤੋਂ ਇਹੋ ਜਿਹੀ ਠੰਡ ਹੋਵੇ ਠੀਕ ਹੈ ਚਲੋ ਚੱਲੀਏ ਫਿਰ ਘਰਾਂ ਨੂੰ ਹਾਂ ਭਾਈ ਮੂੰਹ ਪਰੇ ਕਰ ਗਿਆ ਹਾਂ ਬਈ ਕਿਹੜਾ ਰਹਿ ਗਿਆ ਵੀਡੀਓ ਬਣਾਉਣ ਬੰਨਿਓ ਚਲੋ ਫਿਰ ਕਰ ਦਿਓ ਦੋਨੇ ਇੱਕ ਹੱਥ ਖੜਾ ਕੇ ਦੋਨੇ ਖੜੇ ਆ ਕਿਹਨੂੰ ਕਹਿੰਦਾ ਦੋਨੇ ਨਾ ਕਰਿਓ ਠੀਕ ਹੈ ਲੈ ਭਰਾ ਬਣਾ ਤੀ ਉਹ ਬਈਆਂ ਮੂੰਹ ਤਾਂ ਲਾ ਕੇ ਦਿਖਾ ਦੇ ਤੇਜ਼ ਤੇਜ਼ ਹਾਂ ਤੂੰ ਲੈ ਪੂਰਾ ਇੱਕ ਮੁੰਡਾ ਉਹ ਕਹਿੰਦੇ ਬਈਆਂ ਮੂੰਹ ਲਾਈ ਜਾਂਦਾ ਪੂਰਾ ਤੇਜ਼ ਤੇਜ਼ ਤੇ ਮੀਂਹ ਵਾਲੇ ਕਣੀਆਂ ਭਾਈ ਤੁਸੀਂ ਦੇਖੋ ਇੰਨਾ ਕੁ ਮੀਂਹ ਫੇਰ ਆ ਗਿਆ ਤੇ ਸਵੇਰੇ ਤਾਂ ਬਈ ਚੱਲੀ ਜਾਂਦਾ ਤੇ ਕਿਹਨੂੰ ਹੋਰੇ ਆਪ ਵੀ ਲੱਗੇ ਪਏ ਆ ਤੇ ਤੁਸੀਂ ਵੀ ਭਈ ਆ ਗਏ ਵਿੱਚ ਕੀ ਸੰਦੇਸ਼ ਦੇਵੋਗੇ ਸੰਦੇਸ਼ ਤਾਂ ਕੀ ਦੇਣਾ ਬਾਈ ਨੂੰ ਲਾਈਕ ਕਰੋ ਸਬਸਕ੍ਰਾਈਬ ਕਰੋ ਤੇ ਉਹ ਇੱਕ ਮਿੰਟ ਤੇਰੇ ਕੋਲ ਦੁਬਾਰੇ ਆਉਣੇ ਆ ਉਹ ਉਧਰ ਭਾਈ ਬਲਵਿੰਦਰ ਸਿੰਘ ਖਾਲਸਾ ਜੀ ਬੁਲਾਈ ਜਾਂਦੇ ਆ ਤੇ ਕਹੀ ਨਾਲ ਠੀਕ ਆ ਜੀ ਠੀਕ ਆ ਪੁੱਛੀ ਜਾਂਦੇ ਆ ਬੱਟਾਂ ਤੇ ਮੀਂਹ ਵਾਲੇ ਕੰਮ ਵਧ ਗਿਆ ਹਾਂ ਭਾਈ ਆ ਜਾ ਹੁਣ ਤੇਰਾ ਸੰਦੇਸ਼ ਰਹਿ ਗਿਆ ਸੀ ਅੱਧ ਵਿਚਾਲੇ ਹਾਂਜੀ ਬਾਈ ਨੂੰ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ ਹਾਂ ਦੱਬ ਕੇ ਸਪੋਰਟ ਕਰੋ ਜੀ ਦੱਬ ਕੇ ਸਪੋਰਟ ਕਰੋ ਧੰਨਵਾਦ ਭਰਾ ਸਾਰੇ ਵੀਰਾਂ ਦਾ ਤੇ ਲਓ ਨਜ਼ਾਰੇ ਆਇਓ ਸੱਜਣੋ ਮੇਰੇ ਵਾਲੀ ਸਵਾਰੀ ਆਇਓ ਟਰੈਕਟਰ ਵਾਲੀ ਤੇ ਬਾਈ ਇੰਨਾ ਕੁ ਸੀ ਆਪਣਾ ਅੱਜ ਦਾ ਵਲੌਗ ਤੇ ਹੁਣ ਜਾਂਦੇ ਆ ਘਰਾਂ ਨੂੰ ਤੇ ਨੀਰਾ ਚਾਰਾ ਕੋਤਰ ਕੇ ਪਾਉਣੇ ਆ ਫਿਰ ਮੱਝਾਂ ਨੂੰ ਤੇ ਲੁੱਕ ਕੇ ਬਹਿ ਗਏ ਪਹਿਲੇ ਮੈਨੂੰ ਤਾਂ ਛਾਤਰੀ ਦੇ ਦੇ ਛਾਤਰੀ ਫੜਾ ਦੇ ਮੈਨੂੰ ਹੁਣ ਕਿੱਧਰ ਲੁੱਕ ਗਏ ਆ ਇਕੱਲੇ ਹੀ ਰਹਿ ਗਿਆ ਹੁਣ ਮੈਂ ਬਹਿ ਗਿਆ ਬਈ ਟਰਾਲੀ ਚ ਮੈਂ ਕਿਹਾ ਛਾਤਰੀ ਹੈਗੀ ਆ ਕੋਲੇ ਤੇ ਫਾਇਦਾ ਲਿਆ ਜਾਵੇ ਤੇ ਐਸ ਰੋਡ ਕੰਮ ਕਰ ਲਿਆ ਛਾਤਰੀ ਜਿਹੜਾ ਆਪਾਂ ਉਹ ਟੇਕ ਦਿੱਤਾ ਸੀ ਤੇ ਗੱਡੀ ਥੋੜ੍ਹੀ ਜਿਹੀ ਖਾਤਿਆਂ ਵਿੱਚ ਦੀ ਲੰਘ ਗਈ ਸੀਗੀ ਤੇ ਅੱਜ ਦੇ ਬਲੌਗ ਦੀ ਸਮਾਪਤੀ ਆ ਤੇ ਇੱਕ ਵਾਰੀ ਆਪਾਂ ਹੋਰ ਦਿਖਾ ਦਿੰਦੇ ਹਾਂ ਜਿਹੜੇ ਆਪਣੇ ਵੀਰ ਭਾਈ ਇੱਥੇ ਖੁਸ਼ ਹੋਏ ਫਿਰਦੇ ਆ ਠੰਡ 'ਚ
ਤੇ ਹੁਣ ਇੱਥੇ ਆ ਗਿਆ ਮੀਂਹ ਤਾਂ ਵੈਸੇ ਅੱਜ ਸਵੇਰ ਦੀ ਪਈ ਜਾਂਦਾ ਗਾ ਤੇ ਬਾਕੀ ਆਪਣੇ ਭਰਾ ਆਵੇ ਗਿਆ ਟਰੈਕਟਰ ਦੇ ਤਿੰਨ ਜਾਣੇ ਹੈਲੋ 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 ਹਾਂ ਤੇ ਪਾਰਟੀ ਛਾਤਰੀ ਬਿੰਗੀ ਹੋ ਗਈ ਆਪਣੀ ਛਾਤਰੀ ਐਸਲੋਟ ਹੋ ਗਈ ਥੋੜ੍ਹੀ ਬਿੰਗੀ ਤੇ ਬਲੌਗ ਦੀ ਸਮਾਪਤੀ ਆਪਾਂ ਹੁਣ ਇੱਥੇ ਹੀ ਕਰ ਦਈਏ ਤੇ ਇੰਨਾ ਕੁ ਸੀ ਅੱਜ ਦਾ ਆਪਣਾ ਇਹ ਬਲੌਗ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ ਹਾਂ ਲਾਈਕ ਜ਼ਰੂਰ ਕਰ ਦਿਓ ਤੇ ਨਵੇਂ ਆਏ ਹੋ ਚੈਨਲ ਤੇ ਪਹਿਲੀ ਵਾਰੀ ਆਏ ਹੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਅਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ